ਸਤਿ ਸ੍ਰੀ ਅਕਾਲ ਮੈਂ ਤੁਹਾਡਾ ਲਖਵਿੰਦਰ ਸਿੰਘ ਜੇ ਅੱਜ ਮੇਰੇ ਚੈਨਲ ਤੇ ਮੇਰੇ ਚੈਨਲ ਸਬਸਕ੍ਰਾਈਬ ਕਰ ਦਿਓ ਬੈਲ ਆਈਕਨ ਦਾ ਬਟਨ ਦਬਾ ਦਿਓ ਤਾਂ ਜੋ ਈਡੀ ਦੀ ਆਉਣ ਵਾਲੀ ਨਵੀਂ ਤੋਂ ਨਵੀਂ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚ ਰਹੀ ਹੋ ਜੇ ਆਪ ਜੀ ਚਾਹੁੰਦੇ ਮੈਂ ਕਿਸੇ ਸੌਂਗ ਤੇ ਰਿਐਕਸ਼ਨ ਦਵਾਂ ਤੇ ਇਹ ਮੇਰੀ ਇੰਸਟਾਗ੍ਰਾਮ ਦੀ ਆਈਡੀ ਹੈ ਆਜ ਵੀ ਨਾ ਇੰਸਟਾਗ੍ਰਾਮ ਤੇ ਲਿੰਕ ਸੈਂਡ ਕਰ ਸਕਦੇ ਹੋ ਸੋ ਅੱਜ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਹਾਂ ਉਹ ਵੀਡੀਓ ਹੈ ਰਵਿੰਦਰ ਗਰੇਵਾਲ ਜੀ ਦਾ ਨਵਾਂ ਸੌਂਗ ਆਇਆ ਹੈ ਸੌਂਗ ਦਾ ਨਾਮ ਹੈ ਇੱਕ ਫੋਟੋ ਆਓ ਨਾਲ ਦੀ ਨਾਲ ਸੌਂਗ ਨੂੰ ਦੇਖਣਾ ਕਰਦੇ ਹਾਂ ਤੇ ਨਾਲ ਦੀ ਨਾਲ ਸੌਂਗ ਤੇ ਰਿਐਕਸ਼ਨ ਕਰਦੇ ਹਾਂ ਆਓ ਸੌਂਗ ਨੂੰ ਦੇਖਣਾ ਕਰੀਏ बस यार लंघी जांदा ला बाई दा फोन आ गया ओ हां जी ओ हुण तां चढ़ाई है तेरी कनाडा च हुण किथे पंजाब याद आंदा तैनू ओ मित्रा तैनू एवें लगदा कम कार चाहे इत्थे लख सेट होना पर बाहर बैठिया नू सुपने हमेशा पंजाब दे ही आउंदे आ तू हले परदेसी नहीं होया तैनू नहीं समझाउणे दुख परदेसां दे एक सेल्फी बापू दी बोड़ा थले बैठे दी व्हाट्सएप करी हानिया ओए एक सेल्फी बापू दी बोड़ा थले बैठे दी व्हाट्सएप करी हानिया ओए एक फोटो बेबे दी चुल्ला चौंका कर दी दी है तौड़ी हारे ते सेल्फी बापू दी बोड़ा थले बैठे दी व्हाट्सएप करी हानिया ओए एक फोटो बेबे दी चुल्ला चौंका कर दी दी व्हाट्सएप करी हानिया चाचे ताया ते हाय यार परावां दी एक फिल्म बना ली ओए मेरे पिंड दे आरावां दी मेरे चाचे ताया ते हाय यार परावां दी आंड गवांड दिया तस्वीरां वेख लूं बैठा सरी हानियां ओए सेल्फी बापू दी बोड़ा थले बैठे दी व्हाट्सएप करी हानिया ओए एक फोटो बेबे दी चुल्ला चौंका कर दी दी व्हाट्सएप करी हानिया ओए दिल नी लगदा ओए चंद्रा पावे मुल्क ब्यूटी फुल जा मेले वेखे बापू दे मोडे चढ़ के किदां भुल जा दिल नी लगदा ओए चंद्रा पावे मुल्क ब्यूटी फुल जा मेले वेखे बापू दे मोडे चढ़ के किदां भुल जा मिस करदा हर वेले ओ बलद घोड़ियां जो खड़े करी हानियां ओए एक सेल्फी बापू दी बोड़ा थले बैठे दी व्हाट्सएप करी हानियां ओए एक फोटो बेबे दी चुल्ला चौंका कर दी दी व्हाट्सएप करी हानियां ओए खेत दिया मिस करदा मैं दैड़ा मिट्टी नल मिट्टी ओए जिथे होया प्यो मेरा टिब्बी वाले खेत दिया मिस करदा मैं दैड़ा मिट्टी नल मिट्टी ओए जिथे होया प्यो मेरा बिलासपुरी अमने आओए जिंदगी परदेसियां दी दुखां परिहानियां ओए
सेल्फी बापू दी बोड़ा थले बैठे दी व्हाट्सएप करी हानिया ओए एक फोटो बेबे दी चुल्ला चौंका कर दी दी व्हाट्सएप करी हानिया ओए एसीआर सोंग ते क्या यार सोंग बहुत ही वधिया सोंग लिखा है ते ए दे विच गल कीती गई है जिहड़ी सोंग दे विच की परदेसां दे विच जिहड़े वीर रहिंदे ने उहनां दी गल कीती है किवें अपने पिंड नूं किवें अपनीआं राहां नूं किवें अपने मां-बाप नूं याद करदे ने ते गल गाणे दे विच कीती है कि ते एक सैल्फी बापू दी बोड़ां थले बैठे दी व्हाट्सएप करी हाणियां कहिंदे एक बापू दी सैल्फी करदे मैनूं एक मेरी बेबे दी चुल्ला चौंके दी दी करदे सैल्फी ते याद रखिओ पिछे एक यादां रहि जांदियां ने ते इस करके जे इंडिया दे विच साडे सिस्टम सही होवे इंडिया दे विच साडीआं मेहनतां दे सानूं मुल मिलदे होण ते कोई भी बच्चा ये नहीं चाहेगा कि मैं अपने मां-बाप तो वखरा होके जीवां देखो एक कह दी उत्थे जाके पैसा भी बन जांदा है मेहनतां दे मुल भी पै जांदे ने पर उन्हां पैसिआं दे नाल उन्हां मेहनतां दे नाल ओह मां-बाप दा प्यार नहीं मिलदा ओह साडे पंजाब दा कल्चर ओह पंजाब दा चेहरा ते ओह कह लईए पिंडां दीआं सड़कां जो भी सिस्टम साडे असीं जिथे रहे होईए जिथे गुजारे कीता होईए ते ओह माहौल नहीं क्रिएट सानूं उत्थे होण नूं मिलदा पैसा तां भावें जिन्ना असीं मर्जी कमा लैंदे आ इस करके पैसे दे नाल बंदा तरक्की तां कर लैंदा है पर पैसे दे नाल मां प्यो दा प्यार नहीं पा सकदा इस करके मां बाप भी नहीं कदी चाहुंदे कि साडा पुत साडे तों वख होवे पर मां बाप मजबूरियां दे विच अपने पुत्तरां नूं बाहर भेजना पैंदा है क्योंकि ओह भी मां बाप चाहुंदे ने कि साडा पुत अपने पैरां सिर स्टैंड हो के एक वधिया अपनी लाइफ जिंदगी बना सके ते भावें बाप भावें खेतां दे विच मिट्टी दे नाल मिट्टी हुंदा है पर बच्चे नूं चाहुंदा मेरा पुत सैट हो जावे मेरा पुत मेरे वर्गी मिट्टी दे नाल मिट्टी ना होवे इस करके मां बाप दी रिस्पैक्ट ਕਰਿਆ ਕਰੋ ਯਾਰ ਕਦਰ ਕਰਿਆ ਕਰੋ ਜਿਹੜਾ ਹਮੇਸ਼ਾ ਆਪਣੇ ਬੱਚਿਆਂ ਬਾਰੇ ਸੋਚਦੇ ਨੇ ਕਿ ਸਾਡਾ ਪੁੱਤ ਇੱਕ ਨਾ ਇੱਕ ਦਿਨ ਵੱਡਾ ਹੋਵੇ ਇੱਕ ਦਿਨ ਬੜਾ ਵਧੀਆ ਸੌਂਗ ਆਇਆ ਸੀ ਰੋਟੀ ਖਾਧੀ ਕਿ ਨਹੀਂ ਖਾਧੀ ਕਦੀ ਮਾਂ ਪੁੱਛਦੀ ਡਾਲਰ ਕਿੰਨੇ ਕੁ ਕਮਾ ਲਏ ਬਾਕੀ ਸਾਰੇ ਪੁੱਛਦੇ ਕਹਿੰਦੇ ਰੋਟੀ ਖਾਧੀ ਕਿ ਨਹੀਂ ਖਾਧੀ ਇਹ ਕੱਲੀ ਮਾਂ ਪੁੱਛਦੀ ਹੈ ਮਾਂ ਬਾਪ ਬੱਚਾ ਕੌਲ ਲਾਵੇ ਨਾ ਮਾਂ ਨੂੰ ਕਿ ਮਾਂ ਕੀ ਹਾਲ ਹੈ ਮਾਂ ਪਹਿਲੇ ਪੁੱਛੇਗੀ ਕਿ ਰੋਟੀ ਖਾ ਲਈ ਹੈ ਕੀ ਬਣਾਇਆ ਸੀ ਇਸ ਤਰ੍ਹਾਂ ਕਰਕੇ ਮਾਂ ਗੱਲ ਕਰਦੀ ਹੈ ਪਰ ਜੇ ਓਪਰਾ ਕੋਈ ਹੋਵੇ ਉਹ ਇਹ ਪੁੱਛਦਾ ਹੈ ਕਿੰਨੀ ਕੁ ਸੈਲਰੀ ਕਮਾ ਲੈਂਦਾ ਹੈ ਕਿੰਨਾ ਕੁ ਪੈਸਾ ਬਣ ਜਾਂਦਾ ਹੈ ਯਾਰ ਮਾਂ ਨੂੰ ਸੈਲਰੀ ਦੀ ਭੁੱਖੀ ਨਹੀਂ ਹੁੰਦੀ ਮਾਂ ਤੁਹਾਡੇ ਫਿਕਰਾਂ ਦੀ ਭੁੱਖੀ ਹੁੰਦੀ ਹੈ ਮਾਂ ਵਾਸਤੇ ਉਹਦਾ ਬੱਚਾ ਠੀਕ ਠਾਕ ਰਹਿ ਰਿਹਾ ਹੈ ਨਾ ਉਹਦੇ ਵਾਸਤੇ ਉਹਦੇ ਨਾਲ ਹੀ ਉਹਦਾ ਢਿੱਡ ਭਰ ਜਾਂਦਾ ਹੈ ਉਹਨੂੰ ਸੈਲਰੀ ਦੇ ਨਾਲ ਮਾਂ ਬਾਪ ਦਾ ਢਿੱਡ ਨਹੀਂ ਭਰਦਾ ਹੁੰਦਾ ਉਹਨਾਂ ਦਾ ਢਿੱਡ ਭਰਦਾ ਤੁਹਾਡੇ ਪਿਆਰ ਦੇ ਨਾਲ ਇਸ ਕਰਕੇ ਪਿਆਰ ਕਰਦੇ ਰਹੋ ਉਹ ਵੀ ਤੁਹਾਡੇ ਫਿਕਰ ਕਰਦੇ ਨੇ ਮਾਂ ਬਾਪ ਜਿਹੜੇ ਤੁਸੀਂ ਪਿੱਛੇ ਛੱਡ ਕੇ ਆਇਓ ਅਤੇ ਉਹਨਾਂ ਦੀ ਰਿਸਪੈਕਟ ਕਰੋ ਕਦਰ ਕਰੋ ਉਹਨਾਂ ਦੇ ਨਾਲ ਵੀ ਟਾਈਮ ਸਪੈਂਡ ਕਰੋ ਇਹ ਨਾ ਹੋਵੇ ਕਿ ਬਾਹਰ ਜਾ ਕੇ ਬੰਦਾ ਮੰਨਿਆ ਜਾਂਦਾ ਬਿਜ਼ੀ ਹੋ ਜਾਂਦਾ ਹੈ ਪਰ ਥੋੜ੍ਹਾ ਬਹੁਤਾ ਟਾਈਮ ਆਪਣੇ ਮਾਂ ਬਾਪ ਵਾਸਤੇ ਵੀ ਕੱਢੋ ਜਿਹੜੇ ਤੁਹਾਡੇ ਫਿਕਰਾਂ ਦੇ ਵਿੱਚ ਹਮੇਸ਼ਾ ਤੁਹਾਡੀਆਂ ਯਾਦਾਂ ਦੇ ਵਿੱਚ ਰਹਿੰਦੇ ਨੇ ਤੇ ਗੱਲ ਕੀਤੀ ਹੈ ਮੇਰੇ ਪਿੰਡਾਂ ਦੇ ਰਾਵਾਂ ਦੀ ਮੇਰੇ ਚਾਚੇ ਤਾਏ ਭਰਾਵਾਂ ਦੀ ਸਾਰਿਆਂ ਦੀ ਮਿਲ ਕੋ ਕੇ ਕਹਿੰਦੇ ਇੱਕ ਫਿਲਮ ਬਣਾ ਕੇ ਭੇਜ ਦੇ ਮੈਨੂੰ ਉਹ ਚੀਜ਼ ਦਿਖਾ ਦੇ ਤੇ ਯਾਦ ਰੱਖੋ ਬੰਦਾ ਬਾਹਰ ਚਲ ਜਾਂਦਾ ਹੈ ਪਰ ਫਿਰ ਵੀ ਉਹ ਚੀਜ਼ਾਂ ਨੂੰ ਮਿਸ ਕਰਦਾ ਹੈ ਫਿਰ ਵੀ ਉਹ ਆਪਣੀਆਂ ਯਾਦਾਂ ਨੂੰ ਮਿਸ ਕਰਦਾ ਹੈ ਇਸ ਕਰਕੇ ਇਕੱਲੀ ਇਕੱਲੀ ਲਾਈਫ ਦਾ ਸੀਨ ਤੁਹਾਡੀ ਇੱਕ ਪਿਕਚਰ ਬਣ ਕੇ ਰਹਿ ਜਾਂਦੀ ਹੈ ਤੇ ਇਕੱਲਾ ਇਕੱਲਾ ਪਲ ਹੱਸ ਖੇਡ ਕੇ ਗੁਜ਼ਾਰੋ ਯਾਰ ਇਕੱਲਾ ਇਕੱਲਾ ਪਲ ਕਿਸੇ ਦੇ ਨਾਲ ਖੁਸ਼ੀਆਂ ਵੰਡੋ ਕਿਸੇ ਦੇ ਨਾਲ ਖੇੜੇ ਵੰਡੋ ਕਿ ਤੁਹਾਡਾ ਇਕੱਲਾ ਇਕੱਲੇ ਪਲ ਨੂੰ ਤੁਸੀਂ ਮਿਸ ਕਰੋ ਤੇ ਮਿਸ ਕਰਦੇ ਕਰਦੇ ਵੀ ਤੁਹਾਡੇ ਚਿਹਰੇ ਤੇ ਸਮਾਈਲ ਆ ਜਾਵੇ ਯਾਰ ਇੱਥੇ ਅਸੀਂ ਇਸ ਤਰੀਕੇ ਦੇ ਨਾਲ ਕਰਦੇ ਰਹੇ ਸੀ ਇੱਥੇ ਅਸੀਂ ਇਸ ਤਰੀਕੇ ਦੇ ਨਾਲ ਰਹੇ ਸੀ ਇਸ ਕਰਕੇ ਹੱਸ ਖੇਡ ਕੇ ਜੀਵਨ ਨੂੰ ਗੁਜ਼ਾਰੋ ਲਾਈਫ ਇੱਕ ਤੁਹਾਡੀ ਫਿਲਮ ਵਰਗੀ ਹੈ ਜਿਉਂ ਜਿਉਂ ਜ਼ਿੰਦਗੀ ਬੀਤ ਜੀ ਜਾਂਦੀ ਹੈ ਸਾਰੀ ਪਿਕਚਰ ਤੁਹਾਡੇ ਮਾਈਂਡ ਦੇ ਵਿੱਚ ਬਣ ਜਾਂਦੀ ਹੈ ਅਤੇ ਇੱਕ ਜਦੋਂ ਇਕੱਲੇ ਬੈਠ ਕੇ ਅੱਖਾਂ ਬੰਦ ਕਰਕੇ ਕਦੀ ਸੋਚੋਗੇ ਤਾਂ ਸਾਰੀ ਫਿਲਮ ਪਿਕਚਰ ਤੁਹਾਡੇ ਸਾਹਮਣੇ ਆ ਜਾਂਦੀ ਹੈ ਸੋ ਸਾਰਿਆਂ ਨੂੰ ਇਹੀ ਹੈ ਕਿ ਭਾਵੇਂ ਪਰਦੇਸਾਂ ਵਿੱਚ ਜਾ ਕੇ ਕੋਈ ਪਰਦੇਸੀ ਬਣ ਜਾਂਦਾ ਹੈ ਆਪਣੇ ਮਾਂ ਬਾਪ ਨੂੰ ਉਸ ਪਿਆਰ ਨੂੰ ਹਮੇਸ਼ਾ ਹੀ ਮਿਸ ਕਰਦਾ ਰਹਿੰਦਾ ਹੈ ਉਹ ਭੈਣ ਨੂੰ ਮਿਸ ਕਰਦਾ ਹੈ ਕਿਉਂਕਿ ਜ਼ਿੰਦਗੀ ਦੇ ਤਿਉਹਾਰ ਜਿਹੜੇ ਬਣੇ ਨੇ ਭਾਵੇਂ ਉਹ ਤਿਉਹਾਰ ਕੋਈ ਮਨਾਉਂਦਾ ਹੈ ਚਾਹੇ ਨਹੀਂ ਮਨਾਉਂਦਾ ਉਹ ਅਲੱਗ ਗੱਲ ਹੈ ਪਰ ਜਦੋਂ ਕੋਈ ਨਾ ਕੋਈ ਇਸ ਤਰੀਕੇ ਦਾ ਸਿਸਟਮ ਬਣਦਾ ਹੈ ਨਾ ਕਹਿ ਲਈਏ ਕਿ ਜਦੋਂ ਕਿਸੇ ਦਾ ਪੁੱਤ ਘੋੜੀ ਚੜ੍ਹਦਾ ਹੈ ਨਾ ਮਾਂ ਨੂੰ ਆਪਣਾ ਪੁੱਤ ਚੇਤੇ ਆ ਜਾਂਦਾ ਹੈ ਜਦੋਂ ਮਾਂ ਕਿਸੇ ਦਾ ਪਾਣੀ ਵਾਰਦਾ ਦੇਖਦੀ ਹੈ ਨਾ ਉਹ ਮਾਂ ਨੂੰ ਆਪਣਾ ਪੁੱਤ ਚੇਤੇ ਆ ਜਾਂਦਾ ਹੈ ਇਸ ਕਰਕੇ ਕਿਸੇ ਦੇ ਕਿਸੇ ਤਰੀਕੇ ਦੇ ਨਾਲ ਉਹ ਚੇਤੇ ਯਾਦਾਂ ਆ ਹੀ ਜਾਂਦੀਆਂ ਨੇ ਉਹ ਤਿਉਹਾਰਾਂ ਦੇ ਥਰੂ ਆਉਣ ਇਸ ਕਰਕੇ ਹਰ ਪਲ ਨੂੰ ਆਪਣੇ ਖੁਸ਼ੀਆਂ ਦੇ ਨਾਲ ਹੰਡਾਓ ਆਪਣੀ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰੋ ਘਰਦਿਆਂ ਦਾ ਰਿਸਪੈਕਟ ਕਰੋ ਫੈਮਿਲੀ ਦੀ ਰਿਸਪੈਕਟ ਕਰੋ ਸਤਿਕਾਰ ਕਰੋ ਅਤੇ ਲਾਈਫ ਨੂੰ ਚੰਗਾ ਇੰਜੋਇਮੈਂਟ ਕਰੋ ਸੋ ਬਹੁਤ ਹੀ ਪਿਆਰਾ ਸੌਂਗ ਸੀ ਆਪ ਜੀ ਦੱਸਣਾ ਕਰਨਾ ਆਪ ਜੀ ਨੂੰ ਸੌਂਗ ਕਿਵੇਂ ਦਾ ਲੱਗਾ ਆਪ ਜੀ ਨੂੰ ਮੇਰਾ ਦਿੱਤਾ ਗਿਆ ਰਿਐਕਸ਼ਨ ਕਿਵੇਂ ਦਾ ਲੱਗਾ ਜੇ ਆਪ ਮੇਰੇ ਚੈਨਲ 'ਤੇ ਨਵੇਂ ਮੇਰੇ ਚੈਨਲ ਸਬਸਕ੍ਰਾਈਬ ਕਰ ਦਿਓ ਬੈਲ ਆਈਕਨ ਦਾ ਬਟਨ ਪਾ ਦਿਓ ਤਾਂ ਜੋ ਵੀਡੀਓ ਦੀ ਆਉਣ ਵਾਲੀ ਨਵੀਂ ਤੋਂ ਨਵੀਂ ਨੋਟੀਫਿਕੇਸ਼ਨ ਆਪ ਤੱਕ ਪਹੁੰਚਦੇ ਰਹੇ ਸੋ ਅਗਲੀ ਵੀਡੀਓ ਲੈ ਕੇ ਬਹੁਤ ਜਲਦੀ ਮਿਲਦੇ ਹੋ ਤੱਕ ਲਈ ਸਤਿ ਸ਼੍ਰੀ ਅਕਾਲ।